नमस्कार सत श्री अकाल ते आदा वर्जा दोस्तों सेंट सोल्जर टाइम्स ते मैं जसप्रीत कौर शेरगिल हाजिर हाँ अज दा पॉडकास्ट लेके और अज मेरे नाल मौजूद ने डॉक्टर अंजलि जो कि मैनेजमेंट दे विच बहुत माहिर ने और असी उन्हां दे नाल करांगे गल्लां बातां और पुछांगे कि मैनेजमेंट दा रोल साडी जिंदगी दे विच की है और बच्चियां नूं मैनेजमेंट दी पढ़ाई करन दे की फायदे हुंदे ने। बहुत बहुत स्वागत है मैम तुहाडा साडे स्टूडियो दे विच। थैंक यू सो मच मैम। पहला तो मैं यही पूछना चाहवांगी कि मैनेजमेंट है की, इहदी डेफिनेशन की है? मैनेजमेंट एक्चुअल दे विच की है, असी दूजियां तो काम कराने की एक कला है, इट्स अ आर्ट। देखो असी अपनी डेली मरा दी लाइफ च भी असी अपने कम्मां नूं मैनेज करदे हां, दिस इज कॉल्ड अ मैनेजमेंट। और असी सुबह तो लैके शाम तक दा अपना शेड्यूल एक बना रहे हां, वह भी एक मैनेजमेंट है कि कोई जिहड़ा काम असी केड़े टाइम ते करना है, केड़ा काम केड़े टाइम ते। ਤੁਸੀਂ ਘਰ ਦੇ ਵਿੱਚ ਹੋ, ਤੁਸੀਂ ਵਰਕਿੰਗ ਵੀ ਹੋ, ਤੁਸੀਂ ਦੋਨੋਂ ਲਾਈਫ ਨੂੰ ਬੈਲੈਂਸ ਕਰ ਰਹੇ ਹੋ, ਇਟਸ ਇਜ਼ ਆਲਸੋ ਕਾਲਡ ਅ ਮੈਨੇਜਮੈਂਟ। ਠੀਕ ਹੈ, ਮਤਲਬ ਸਾਡੀ ਜਿਹੜੀ ਜ਼ਿੰਦਗੀ ਹੈ ਰੋਜ਼ਮਰਰਾ ਦੀ ਮੈਨੇਜਮੈਂਟ ਹੀ ਹੈ, ਜੋ ਵੀ ਅਸੀਂ ਤਰਤੀਬ ਦੇ ਵਿੱਚ ਚੱਲਦੇ ਹਾਂ ਜਾਂ ਕੰਮ ਕਰਦੇ ਹਾਂ, ਹੈ ਨਾ ਜੀ। ਠੀਕ ਹੈ, ਔਰ ਮੈਨੇਜਮੈਂਟ ਦੀ ਪੜ੍ਹਾਈ ਜਿਹੜੀ ਕਾਲਜਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਕਰਾਈ ਜਾਂਦੀ ਹੈ, ਉਹਦਾ ਬੱਚਿਆਂ ਨੂੰ ਕੀ ਫਾਇਦਾ ਹੁੰਦਾ ਹੈ, ਮਤਲਬ ਉਹਦਾ ਪਰਪਸ ਕੀ ਹੁੰਦਾ? देखो मैनेजमेंट की जो स्टडी है ये बच्चों लिए आज के टाइम से बहुत ज़्यादा स्कोप है इसका। देखो बच्चा कोई भी है प्लस टू तो बाद की है बीबीए या अगो बीबीए तो बाद एमबीए च एडमिशन लेंदे, देखो उनके लिए सारी ही ऑर्गेनाइजेशन दे विच एडमिनिस्ट्रेटिव डिपार्टमेंट होएगा, एचआर डिपार्टमेंट, मार्केटिंग डिपार्टमेंट, फाइनेंस, वो किसी भी फील्ड च अगे जा सकता है अपनी स्पैशलाइजेशन के अकॉर्डिंग। एमबीए बीबीए दे विच बच्चे स्पैशलाइजेशन अपनी चूज करते हैं, उस दे अकॉर्डिंग ही अपना अगे का करियर चूज करेंगे। तो एंदे नाल की देखो कोई भी ऑर्गेनाइजेशन है, हर ऑर्गेनाइजेशन दे विच ए डिपार्टमेंट होंगे, बच्चे लई ईजी हो जाता है उनका फ्यूचर, उनके लिए बहुत सारे सोर्सिज ऑफ फाइनेंस ओपन हो जाते हैं। अदरवाइज असी अदर फील्ड की गल करते हैं तो पर्टिकुलर फील्ड दे विच ही उन्हां नूं जॉब मिल पाती है, बट एंदे विच की है मैनेजमेंट का कोई भी बच्चा कोर्स कर रहा है वह की है किसी भी कंपनी च जाएगा उत्थे सारे डिपार्टमेंट उन्हें मिलेंगे, जो भी उनकी स्पैशलाइजेशन है उन्दे च अपना करियर बिल्डअप कर सकता है। बिल्कुल, और एक होंगी है क्राइसिस मैनेजमेंट। बिल्कुल, इहदे बारे दसो कि मतलब मैनेजमेंट दा मैनेजमेंट ही होई ना, क्राइसिस दे विच मैनेजमेंट दा की रोल आ जांदा? देखो क्राइसिस क्या है, कोई प्रॉब्लम आ गई है, प्रॉब्लम नूं सॉल्व करन लई सानू की है प्रॉपर मैनेजमेंट दी जरूरत है। मैनेजमेंट दे विच कुछ स्टेप्स ने लाइक प्लानिंग है, प्लानिंग इज द मोस्ट इंपॉर्टेंट पार्ट ऑफ मैनेजमेंट, विदाउट प्लानिंग वी कांट डू एनीथिंग। फर्स्टली वी हैव डिसाइड व्हाट इज द प्रॉब्लम, हाउ वी कैन सॉल्व इट, how we can handle these problems, what are the solutions of these problems, we all discuss in our planning. Then we organize the things ki kehdi kehdi cheezan assi manage karniyan ne, kehdi kam kithe hoega, kehda kam kithe hoega, then sanu dekho need hai staff di vi, assi bina staff de koi kam nahi kar sakde, chahe oh crisis aa rahe hai chahe assi normal life de vich aa, ta sanu staff di requirement de according assi unna nu hire karde aa। दैन असी अपनी एक्टिविटीज़ नू कोऑर्डिनेट करते हैं, लीडर गाइड करता है, डायरेक्शन देगा स्टाफ नू, लास्ट स्टेप आता है कंट्रोलिंग। ओके, इट इज़ द मोस्ट इंपॉर्टेंट स्टेप। विदाउट प्लानिंग तुसी कोई भी काम किया है तुसी उन्नू थोनू पता ही नहीं हो सही होया या गलत होया, जो तुसी कंट्रोलिंग स्टेप ते आते हो तुसी अपनी प्लानिंग के अकॉर्डिंग चैक करोगे कि ऑल वर्क आर डन और नॉट, इफ यू नीड देयर इज आर सम डेविएशंस then you can take corrective actions। okay ta haan, planning de naal kaam karan de naal controlling is the most important factor। theek hai, matlab je crisis koi aa janda hai, if there is any problem in any organization then there should be a team, exactly, who is going to manage it। there are some fixed functions that are performed in that organization। okay ma'am, and last one is the controlling, done। एंड मैं पूछना चाहवांगी कि इवेंट मैनेजमेंट बहुत ट्रेंड है इसका, है ना, कोई फंक्शन हुंदा है इवेंट मैनेजमेंट वाले नू बुला लो, है ना, इवेंट ऑर्गेनाइजर्स नू बुला लो, ठीक है, और इदे विच क्वालिफाइड भी हैगी या और नो एक्सपीरियंस वाले भी? की सिस्टम है? एक्सपीरियंस्ड। देखो मैनेजमेंट एक आर्ट है, जरूरी नहीं है वो आर्ट असी सिर्फ एक डिग्री लैके ही साडे चांदी है। समटाइम आपां कहने एक बच्चा पेंट बहुत अच्छा करता है बट उन्हें सीखा नहीं है,
ਉਹਦੇ 'ਚ ਆਰਟ ਹੈ, ਬਾਈ ਬਰਥ ਵੀ ਹੋ ਸਕਦੀ ਹੈ। ਜਿੱਦਾਂ ਕਿ ਇਸਦੇ ਪੇਰੈਂਟਸ ਬਿਜ਼ਨਸਮੈਨ ਹੈ ਤਾਂ ਬੱਚਾ ਵੀ ਅੱਗੋਂ ਚੱਲ ਕੇ ਬਿਜ਼ਨਸਮੈਨ ਅੱਛਾ ਬਣ ਸਕਦਾ। ਸੇਮ ਇਨ ਮੈਨੇਜਮੈਂਟ, ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਮੈਨੇਜਮੈਂਟ ਦੀ ਡਿਗਰੀ ਹੋਣੀ ਚਾਹੀਦੀ ਹੈ। ਇਟ ਇਜ਼ ਆਲਸੋ ਕਾਲਡ ਆ ਆਰਟ। ਓਕੇ, ਸਕਿੱਲਸ ਬੱਚੇ 'ਚ ਕਿਸੇ 'ਚ ਵੀ ਹੈ, ਬਾਈ ਬਰਥ ਵੀ ਹੋ ਸਕਦੀ ਹੈ, ਗੋਡ ਗਿਫਟਿਡ ਵੀ ਹੋ ਸਕਦੀਆਂ ਨੇ। ਤਾਂ ਜ਼ਰੂਰੀ ਨਹੀਂ ਹੈ, ਆਪਾਂ ਜਿੱਦਾਂ ਇਵੈਂਟ ਮੈਨੇਜਮੈਂਟ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਡਿਗਰੀ ਲਈ ਹੀ ਹੈ। ਦੇਖੋ, ਮੈਂ ਆਪਣੇ ਘਰ ਫੰਕਸ਼ਨ ਕਰਵਾਇਆ, ਸਪੋਜ਼ ਕਰੋ ਮੈਂ ਇਵੈਂਟ ਆਰਗੇਨਾਈਜ਼ਰ ਨਾਲ ਡੀਲ ਕੀਤਾ, ਹੀ ਹੈਜ਼ ਨੋ ਨੌਲੇਜ ਅਬਾਊਟ ਦੀ ਮੈਨੇਜਮੈਂਟ, ਬਟ ਦੇ ਆਰ ਸਟਿਲ ਡੂਇੰਗ, ਬਹੁਤ ਬੈਸਟ ਕਰ ਰਹੇ ਹੈ। ਠੀਕ ਹੈ, ਮਤਲਬ ਮੈਨੇਜਮੈਂਟ ਦੀ ਸਟੱਡੀ ਦੇ ਨਾਲ ਇਹ ਹੈ ਕਿ ਤੁਹਾਡੀਆਂ ਉਹ ਕੁਆਲਿਟੀਜ਼ ਜਿਹੜੀਆਂ ਨੇ ਉਹ ਪੋਲਿਸ਼ ਹੋ ਜਾਣਗੀਆਂ। ਐਗਜ਼ੈਕਟਲੀ। ਦੇਖੋ, ਅਗਰ ਤੁਸੀਂ ਸਟੱਡੀ ਕਰ ਲੈਂਦੇ ਹੋ ਕੁਛ ਚੀਜ਼ ਦੀ, ਤੁਹਾਨੂੰ ਨੌਲੇਜ ਆਲਰੇਡੀ ਹੈ ਜਾਂ ਗੋਡ ਗਿਫਟਿਡ ਹੈ, ਬਟ ਜਦੋਂ ਤੁਸੀਂ ਡਿਗਰੀ ਕਰ ਲੈਂਦੇ ਹੋ ਤੁਹਾਨੂੰ ਹੋਰ ਨਵੀਆਂ ਚੀਜ਼ਾਂ ਪਤਾ ਚੱਲਣਗੀਆਂ ਉਸ ਦੇ ਵਿੱਚ, ਜਿਹਦੇ ਨਾਲ ਤੁਹਾਡੇ ਕੀ ਹੈ, ਪੋਲਿਸ਼ ਹੋ ਗਏ, ਤੁਸੀਂ ਹੋਰ, ਤੁਹਾਡਾ ਫਿਊਚਰ ਬ੍ਰਾਈਟ ਹੋ ਜਾਏਗਾ ਉਸ ਦੇ ਨਾਲ। ਬਿਲਕੁਲ, ਔਰ ਇਵੈਂਟ ਮੈਨੇਜਮੈਂਟ ਵੀ ਹੋ ਗਈ, ਕ੍ਰਾਈਸਿਸ ਮੈਨੇਜਮੈਂਟ ਵੀ ਹੋ ਗਈ, ਠੀਕ ਹੈ, ਇਹਦੀ ਸਟੱਡੀ ਹੈ, ਅਸੀਂ ਐਮ ਬੀ ਏ ਕਰ ਲੈਂਦੇ ਹਾਂ, ਠੀਕ ਹੈ। ਬੈਂਕਿੰਗ ਲਾਈਨ ਦੇ ਵਿੱਚ ਐਮ ਬੀ ਏ ਦਾ ਕੀ ਸਿਸਟਮ ਹੈ? ਦੇਖੋ, ਬੈਂਕ ਦੇ ਵਿੱਚ ਵੀ ਸਾਡੇ ਕੋਲ ਐਚ ਆਰ ਮੈਨੇਜਰ ਵੀ ਹੈ, ਮਾਰਕੀਟਿੰਗ ਮੈਨੇਜਰ ਵੀ ਹੈ, ਫਾਈਨੈਂਸ ਮੈਨੇਜਰ ਵੀ ਹੈ। ਉਹ ਕੌਣ ਹੈ ਜੋ ਐਮ ਬੀ ਏ ਦੀ ਡਿਗਰੀ ਕਰਕੇ ਆਏ ਹੈ? ਦੇਖੋ, ਨੋ ਡਾਊਟ ਜੇ ਉਹ ਬੰਦਾ ਗ੍ਰੈਜੂਏਸ਼ਨ ਕਰਕੇ ਵੀ ਕਰ ਰਿਹਾ, ਉਹਨੂੰ ਐਕਸਪੀਰੀਅੰਸ ਤੋਂ ਬਾਅਦ ਉਹਨਾਂ ਚੀਜ਼ਾਂ ਦੀ ਨੌਲੇਜ ਹੁੰਦੀ ਹੈ, ਠੀਕ ਹੈ, ਕਿ ਉਹਨੇ 10 ਸਾਲਾਂ ਦਾ ਐਕਸਪੀਰੀਅੰਸ ਲੈ ਲਿਆ, ਦੈਨ ਉਹ ਇੱਕ ਮੈਨੇਜਰ ਦੀ ਪੋਸਟ 'ਤੇ ਜਾਂਦਾ। ਬਟ ਜੋ ਇੱਕ ਐਮ ਬੀ ਏ ਕਰਕੇ ਬੱਚਾ ਗਿਆ, ਉਹ ਡਾਇਰੈਕਟ ਮੈਨੇਜਮੈਂਟ ਦੀ ਜੋ ਮੈਨੇਜਰ ਦੀ ਪੋਸਟ ਹੈ ਉਹਦੇ ਲਈ ਅਪਲਾਈ ਕਰ ਸਕਦਾ, ਬਿਕੋਜ਼ ਹੀ ਹੈਜ਼ ਅ ਡਿਗਰੀ ਆਫ ਮੈਨੇਜਮੈਂਟ। ਹੋਲਸੇਲਰ ਔਰ ਰਿਟੇਲਰ ਦੇ ਵਿੱਚ ਕੀ ਡਿਫਰੈਂਸ ਹੁੰਦਾ? ਬਿਕੋਜ਼ ਅਕਸਰ ਮੈਨੇਜਮੈਂਟ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਨਾ ਕਿ ਰਿਟੇਲਰਸ ਨੇ, ਹੋਲਸੇਲਰਸ ਨੇ, ਡਿਫਰੈਂਸ ਕੀ ਹੁੰਦਾ ਵੈਸੇ? ਦੇਖੋ, ਹੋਲਸੇਲਰ ਹੈ ਜਿਹਦੇ ਕੋਲ ਕੇ ਬਲਕ ਦੇ ਵਿੱਚ ਸਮਾਨ ਹੈ, ਠੀਕ ਹੈ। ਰਿਟੇਲਰ ਕੀ ਹੈ, ਬਹੁਤ ਘੱਟ ਕੁਆਂਟਿਟੀ ਦੇ ਵਿੱਚ ਬਹੁਤ ਥੋੜ੍ਹਾ ਥੋੜ੍ਹਾ ਸਮਾਨ ਰੱਖਦਾ ਹੈ। ਲਾਈਕ ਤੁਸੀਂ ਆਪਾਂ ਹੁਣ ਆਪਣੇ ਸਰਾਊਂਡਿੰਗ ਏਰੀਆ 'ਚ ਹੀ ਸ਼ੋਪ 'ਤੇ ਜਾਂਦੇ ਹਾਂ, ਦੀਜ਼ ਆਰ ਆ ਰਿਟੇਲ ਸਟੋਰਸ, ਠੀਕ ਹੈ। ਔਰ ਜੋ ਹੋਲਸੇਲਰ ਨੇ ਉਹ ਸਾਡੇ ਕੀ ਹੈ, ਜਿਹਨਾਂ ਕੋਲ ਕੀ ਹੈ, ਬਲਕ ਦੇ ਵਿੱਚ ਸਮਾਨ ਅਵੇਲੇਬਲ ਹੈ, ਠੀਕ ਹੈ, ਉਹ ਤੁਹਾਨੂੰ ਹੋਲਸੇਲ 'ਚ ਦੇਣਗੇ। ਯਾਨੀ ਕਿ ਅਗਰ ਸਮਟਾਈਮ ਕਿਆ ਹੈ, ਸਾਡੇ ਕੋਲ ਇੱਕ ਚੈਨਲ ਹੁੰਦਾ ਪ੍ਰੋਡਕਟ ਨੂੰ ਸੇਲ ਕਰਨ ਦਾ, ਜਿਹਨੂੰ ਅਸੀਂ ਚੈਨਲ ਡਿਸਟ੍ਰੀਬਿਊਸ਼ਨ ਕਹਿ ਦਿੰਦੇ ਹਾਂ ਮੈਨੇਜਮੈਂਟ ਦੀ ਲੈਂਗੁਏਜ ਦੇ ਵਿੱਚ, ਤਾਂ ਉਹਦੇ 'ਚ ਸਾਡੇ ਕੋਲ ਕੀ ਹੈ, ਹੋਲਸੇਲਰ, ਰਿਟੇਲਰ, ਦੈਨ ਕਸਟਮਰ ਆਉਂਦਾ। ਮੈਨੂਫੈਕਚਰ ਹੋ ਕੇ ਗੁਡਸ ਹੋ ਸਕਦਾ ਹੈ ਏਜੰਟ ਕੋਲ ਆਣ ਗਿਆ, ਦੈਨ ਕੀ ਹੈ, ਹੋਲਸੇਲਰ ਕੋਲ, ਦੈਨ ਰਿਟੇਲਰ ਕੋਲ, ਦੈਨ ਕਸਟਮਰ ਕੋਲ, ਹੈ ਨਾ। ਤਾਂ ਸਮਟਾਈਮ ਕਿਆ ਆਇਆ, ਅੱਜ ਕੱਲ੍ਹ ਜੋ ਟ੍ਰੈਂਡ ਚੱਲ ਰਿਹਾ ਹੈ, ਤੁਸੀਂ ਔਨਲਾਈਨ ਸ਼ੋਪਿੰਗ ਦੇਖ ਰਹੇ ਹੋ, ਡਾਇਰੈਕਟ ਕੀ ਹੈ, ਕਸਟਮਰ ਕਿਹਦੇ ਨਾਲ ਡੀਲ ਕਰ ਰਿਹਾ ਹੈ, ਮੈਨੂਫੈਕਚਰਰਸ ਦੇ ਨਾਲ, ਠੀਕ ਹੈ। ਡਾਇਰੈਕਟ ਜਿਹੜਾ ਇਨ ਬਿਟਵੀਨ ਸਾਡਾ ਇੱਕ ਚੈਨਲ ਮੀਡੀਏਟਰ ਸੀਗੇ ਜਿਹੜੇ ਜਾ ਰਿਹਾ ਡੇ ਬਾਏ ਡੇ, ਤਾਂ ਰਿਟੇਲਰ ਕੀ ਹੈ, ਡਾਇਰੈਕਟ ਕਸਟਮਰ ਕਿਹਦੇ ਉਹਦਾ ਲਿੰਕ 'ਚ ਆਉਂਦਾ ਹੈ, ਰਿਟੇਲਰ ਦੇ ਆਉਂਦਾ, ਹੋਲਸੇਲਰ ਦੇ ਨਹੀਂ। ਹੋਲਸੇਲਰ ਕਿਹਨੂੰ ਦਿੰਦੇ ਨੇ? ਸਿਰਫ ਰਿਟੇਲਰ, ਰਿਟੇਲਰ ਨੂੰ, ਰਿਟੇਲਰ ਕਸਟਮਰ ਦੇ। ਬਟ ਅੱਜ ਟ੍ਰੈਂਡ ਚੇਂਜ ਹੋ ਰਿਹਾ, ਡਾਇਰੈਕਟ ਮਾਰਕੀਟਿੰਗ ਹੋ ਰਹੀ ਹੈ, ਡਾਇਰੈਕਟ ਮਾਰਕੀਟਿੰਗ ਹੋ ਰਹੀ ਹੈ, ਜੋ ਚੈਨਲ ਆਫ ਡਿਸਟ੍ਰੀਬਿਊਸ਼ਨ ਹੈ ਸਾਡਾ ਧੀਰੇ ਧੀਰੇ ਖਤਮ ਹੋ ਗਿਆ ਹੈ। ਠੀਕ ਹੈ, ਸੋ ਬਹੁਤ ਨੌਲੇਜ ਮਿਲੀ ਮੈਨੇਜਮੈਂਟ ਦੇ ਬਾਰੇ। ਹੋਲਸੇਲਰ ਤੇ ਰਿਟੇਲਰ ਦਾ ਮੈਂ ਇਸ ਕਰਕੇ ਵੀ ਪੁੱਛਿਆ ਕਿਉਂਕਿ ਅਕਸਰ ਮਾਰਕੀਟ ਵਿੱਚ ਜਦੋਂ ਜਾਂਦੇ ਆ ਨਾ, ਤਾਂ ਕਹਿ ਦਿੰਦੇ ਹੋਲਸੇਲ ਦਾ ਮਾਲ ਹੈ, ਇਹ ਰਿਟੇਲਰ ਕੋਲੋਂ ਲੈ ਕੇ ਆਉਂਦਾ, ਬਟ ਡਿਫਰੈਂਸ ਨਹੀਂ ਪਤਾ ਹੁੰਦਾ, ਬਸ ਪ੍ਰਾਈਸ ਦਾ ਪਤਾ ਹੁੰਦਾ ਕਿ ਹੋਲਸੇਲਰ ਤੋਂ ਲਵਾਂਗੇ ਤੇ ਸਸਤਾ ਮਿਲੇਗਾ, ਰਿਟੇਲਰ ਤੋਂ ਲਵਾਂਗੇ ਥੋੜਾ ਮਹਿੰਗਾ ਸਾਨੂੰ ਮਿਲੇਗਾ, ਮਾਰਜਨ ਐਡ ਆਨ ਹੋ ਗਿਆ। ਕਿਉਂਕਿ ਉਹਨੇ ਵੀ ਹੋਲਸੇਲ ਤੋਂ ਪਰਚੇਸ ਕੀਤਾ, ਤਾਂ ਉਹਨੇ ਆਪਣਾ ਮਾਰਜਨ ਐਡ ਆਨ ਕਰਕੇ ਹੀ ਤੁਹਾਨੂੰ ਦੇਣਾ ਹੈ ਪ੍ਰੋਡਕਟ। ਬਿਲਕੁਲ, ਜਦੋਂ ਤੁਸੀਂ ਡਾਇਰੈਕਟ ਹੋਲਸੇਲਰ ਕੋਲ ਗਏ, ਤਾਂ ਉਹ ਜਿਹੜਾ ਰਿਟੇਲ ਦਾ ਮਾਰਜਨ ਸੀ ਉਹ ਖਤਮ ਹੋ ਚੁੱਕਾ ਹੈ, ਤੁਹਾਨੂੰ ਓਬਵੀਅਸ ਜੀ ਗੱਲ ਹੈ, ਉਹ ਘੱਟ ਪ੍ਰਾਈਸ ਤੇ ਮਿਲੇਗਾ, ਘੱਟ ਪ੍ਰਾਈਸ ਤੇ ਮਿਲੇਗਾ। ਔਰ ਜਦੋਂ ਅਸੀਂ ਸਿੱਧਾ ਡਾਇਰੈਕਟ ਮੈਨੂਫੈਕਚਰਰਸ ਤੋਂ ਲੈਨੇ ਆ, ਜਦੋਂ ਤੁਸੀਂ ਆਨਲਾਈਨ ਆ, ਹੋਰ ਘੱਟ ਲੈਸ ਹੋ ਜਾਏਗੀ। ਐਗਜ਼ੈਕਟਲੀ, ਮਤਲਬ ਫਾਇਦੇ ਵਾਲੀ ਗੱਲ ਹੈ ਜੇ ਅਸੀਂ ਡਾਇਰੈਕਟ ਡੀਲਿੰਗ ਕਰਦੇ ਹਾਂ, ਹੈ ਨਾ, ਡੀਲਿੰਗ ਕਰਦੇ ਹਾਂ। ਬਟ ਇੱਥੇ ਪ੍ਰੋਬਲਮ ਇਹ ਹੋਏਗੀ ਕਿ ਰਿਟੇਲਰ ਨੂੰ ਤਾਂ ਅਸੀਂ ਜਾ ਕੇ ਕੰਪਲੇਂਟ ਕਰ ਸਕਦੇ ਹਾਂ, ਬਟ ਮੈਨੂਫੈਕਚਰਰ ਨੂੰ ਜਾਂ ਆਨਲਾਈਨ ਕੋਈ ਪ੍ਰੋਬਲਮ ਆ ਗਈ, ਉੱਥੇ ਉਹ ਥੋੜੀ ਮਤਲਬ ਸਿਸਟਮ ਜਿਹੜਾ ਉਹ ਖਰਾਬ ਹੋ ਜਾਏਗਾ। ਐਗਜ਼ੈਕਟਲੀ, ਐਗਜ਼ੈਕਟਲੀ, ਅਸੀਂ ਡੀਲ ਉਹਨਾਂ ਦੇ ਨਾਲ ਡਾਇਰੈਕਟ ਲੈ ਲੈਂਦੇ ਹਾਂ ਸਮ ਟਾਈਮ ਰਿਟੇਲਰ ਤੋਂ ਗੁੱਡਸ, ਕਿ ਅਸੀਂ ਹਫਤੇ ਬਾਅਦ ਵੀ ਕਰ ਸਕਦੇ ਹਾਂ ਸਮ ਟਾਈਮਸ, ਹੈ ਨਾ, ਅਸੀਂ ਚੇਂਜ ਕਰ ਸਕਦੇ ਹਾਂ, ਅਸੀਂ ਐਕਸਚੇਂਜ ਕਰ ਸਕਦੇ ਹਾਂ, ਉਹ ਚੀਜ਼ਾਂ ਉੱਥੇ ਨਹੀਂ ਪੋਸੀਬਲ ਹੁੰਦੀਆਂ।
थैंक यू सो मच डॉक्टर अंजलि, तुसी सानू मैनेजमेंट दे बारे और मैनेजमेंट दी जिहड़ी टेक्निक्स ने उना दे बारे दसिया, और आई होप कि जिहड़ी साडी ऑडियंस है उना नू भी ये सब कुछ जान के जरूर चंगा लग्या होएगा और फायदा भी होया होएगा। और जे कोई बिजनेस मैनेजमेंट दे विच जाना भी चाहुंदा है, एमबीए दी डिग्री भी करना चाहुंदा, तो आई गेस कि जिहदा इंटरस्ट होएगा उसनू ये टॉक जरूर पसंद आवेगी। सो थैंक यू सो मच मैम साडे नाल जुड़न दे लई, साडे नाल गल्लबात करन दे लई। थैंक यू थैंक यू।